ਖਾਲਸੇ ਨੇ ਰਾਜ ਕਰਨਾ। ਜਿਹੜੇ ਸਾਨੂੰ ਉਂਗਲਾਂ ਤੇ ਰਹਿਣ ਗਿਣਦੇ ਉਹਨਾਂ ਦੀ ਲਵਾਉਂਦਾ ਵੇਖੀ ਦੌੜ ਖਾਲਸਾ। ਬਾਜਾਂ ਵਾਲੇ ਪਿਤਾ ਦੇ ਅਟਲ ਬੋਲ ਨੇ ਹੋਵੇਗਾ 96 ਕਰੋੜ ਖਾਲਸਾ। ਬਾਜਾਂ ਵਾਲੇ ਪਿਤਾ ਦੇ ਅਟਲ ਬੋਲ ਨੇ ਹੋਵੇਗਾ 96 ਕਰੋੜ ਖਾਲਸਾ। ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ। ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ। ਹੋਣੀ 5 ਕੱਕਿਆਂ ਨਾਲ ਸਜੀ ਸਾਰੀ ਦੁਨੀਆ ਤੇ ਦੁਨੀਆ ਦਾ ਇੱਕੋ ਪ੍ਰਧਾਨ ਹੋਣਾ ਖਾਲਸਾ। ਐਵੇਂ ਲੰਡੀ ਬੁੱਚੀ